ਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ ਜਨਾਬ? ਠੀਕ ਠਾਕ ਹੋ? ਸਿਹਤਾਂ ਤਬੀਤਾਂ ਜੋ ਜਾ ਨੇ ਵੀਰ ਜੀ, ਇੱਕ 15 ਕੁ ਪੀਸਾਂ ਦਾ ਸ਼ੋਅ ਕਰਵਾਉਣ ਲੱਗਾ ਵਾਂ। ਕਬੂਤਰ ਸਾਡੀ ਪਸੰਦ ਹੈ, ਪੈਸੇ ਵੀ ਸਾਡੀ ਪਸੰਦ ਹੈ। ਠੀਕ ਹੈ, ਕਬੂਤਰ ਵੀ ਸਾਡੀ ਪਸੰਦ ਹੈ, ਪੈਸੇ ਵੀ ਸਾਡੀ ਪਸੰਦ ਹੈ। ਜੇ ਭਰਾਵਾਂ ਕੋਲ ਕਬੂਤਰ ਕੰਮ ਨਾ ਕੱਢਣ, ਪਿਆਰੇ ਬਾਈ, ਲਾਮਾ ਲੈਣ ਨੂੰ ਤਿਆਰ ਹੋਵਾਂਗੇ ਔਰ ਜੁਰਮਾਨਾ ਦੇਵਾਂਗੇ। ਕਬੂਤਰ ਪਹਿਲੇ ਦੇਖਿਓ, 15 ਪੀਸ ਕੱਢੇ ਨੇ, 15 ਪੀਸ ਉਡਾਰ ਵਾਲੇ ਨੇ, ਰੇਟ ਵੀ ਮੁਨਾਸਬ ਜਿਹਾ ਹੋਵੇ। 12,000 ਦੀ ਡੀਲ ਹੈ, 800 ਰੁਪਏ ਪਰ ਨੇ ਬਾਈ। ਔਰ ਜਿਸ ਤਰ੍ਹਾਂ ਦੇ ਕਬੂਤਰ ਹੈ, ਕੋਈ ਕੀਮਤ ਨਹੀਂ। ਇਹਦਾ ਕੀ ਨਜ਼ਰ ਮਾਰਿਓ ਕਬੂਤਰਾਂ ਨੂੰ, 2 ਪੀਸ ਲੋ ਹਾਂ ਵੀਰਾ ਜੀ। ਤੀਸਰੇ ਪੀਸ ਦਾ ਵੀ ਸ਼ੌਕ ਕਰੋ, ਮਾਸ਼ਾਅੱਲਾ, ਇਹ ਨਜ਼ਰ ਮਾਰੋ। ਅੱਜ ਭਰਾਵਾਂ ਨੂੰ ਐਸੇ ਸੀ ਜ਼ਾਤ ਦਾ ਪਰਿੰਦਾ ਵਹਾਂਗੇ ਨਾ। ਇਹ ਦੇਖੋ ਮਾਸ਼ਾਅੱਲਾ, ਲੋ ਹਾਂ ਜਨਾਬ, ਚੌਥਾ ਪੀਸ ਇਹ ਦੇਖੋ ਮਾਸ਼ਾਅੱਲਾ, ਬੰਦ ਜੋੜਾਂ ਦੇ ਸਾਹਮਣੇ ਇਹ ਲੱਗਦਾ ਚੀਜ਼ ਚੀਜ਼ ਦੇਖੋ ਮਾਸ਼ਾਅੱਲਾ, ਪਹਿਲੇ ਇਹ ਵੇਖੋ ਮਾਸ਼ਾਅੱਲਾ ਜਨਾਬ, ਇਹ ਨਜ਼ਰ ਮਾਰੋ ਵੀਰ ਜੀ। ਇਹ ਉਹ ਕਬੂਤਰ ਨੇ ਜਿਹੜੇ ਸ਼ਾਮ ਸ਼ਾਮ ਤੱਕ ਖੁਦ ਉੱਡੇ ਨੇ। ਠੀਕ ਹੈ, ਇਹ ਦੇਖੋ ਮਾਸ਼ਾਅੱਲਾ ਜਨਾਬ, ਇੱਕ ਦੋਸਤ ਭਾਈ ਨੇ ਜਿਸ ਉਸ ਕਿਸੇ ਵਜ੍ਹਾ ਤੋਂ ਦਿੱਤੇ ਨੇ। ਠੀਕ ਹੈ, ਨਾਰਮਲ ਕਬੂਤਰ ਵੀ ਹੈ ਨੇ ਇਹਨਾਂ ਵਿੱਚ ਜਿਹੜੇ ਉਸ ਅਲੱਗ ਕਰ ਛੱਡੇ ਨੇ। ਇਹ ਕਬੂਤਰ ਉਸ ਆਖਿਆ ਭਾਈ, ਉਸ ਆਖਿਆ ਕੜੀਆਂ ਲੈ ਆਓ, ਅਸੀਂ ਕੜੀਆਂ ਲੈ ਕੇ ਗਏ ਹਾਂ। ਉਸ ਆਖਿਆ ਇਹ ਕਬੂਤਰ ਨੇ ਜਿਸ ਭਾਈ ਨੂੰ ਦੇਣੇ ਨੇ, ਤਸੱਲੀ ਨਾਲ ਦਿਓ, ਮੇਰੇ ਕੋਲ ਸਾਰੇ ਕਬੂਤਰ ਸ਼ਾਮ ਸ਼ਾਮ ਤੱਕ ਉੱਡੇ ਨੇ। ਠੀਕ ਹੈ ਜੀ, ਕਬੂਤਰ ਤੁਸੀਂ ਦੇਖੋਗੇ, ਤੁਹਾਨੂੰ ਖੁਦ ਹੀ ਪਤਾ ਲੱਗੇਗਾ, ਹੱਥ 'ਚ ਆ ਕੇ ਪਕੜੋਗੇ, ਪਤਾ ਲੱਗੇਗਾ ਕਿ ਬਾਕੀ ਕਬੂਤਰਾਂ ਦਾ ਵਜੂਦ ਬਣੇ ਆ। ਕਬੂਤਰ ਉਹ ਹੀ ਬਣਾਉਂਦਾ ਵਜੂਦ ਜਿਹੜਾ ਉੱਡ ਕੇ ਆਉਂਦਾ ਵੈ। ਇਹ ਨਜ਼ਰ ਮਾਰੋ, ਸਖਤ ਚਾਸ ਵਾਲੇ ਹੈ ਕਿ ਨਹੀਂ? ਇਹ ਵੇਖੋ ਮਾਸ਼ਾਅੱਲਾ, ਇਹ ਵੇਖੋ ਮਾਦੀ, ਵੇਖੋ ਕਿਆ ਬਾਤ ਹੈ ਮਾਦੀ ਦੀ, ਇਹ ਨਜ਼ਰ ਮਾਰੋ, ਬੜਾ ਪੱਲਾ ਸਾ, ਪੱਲੇ ਸਾਰਿਆਂ ਦੇ ਤਗੜੇ ਨੇ। ਲੋ ਹਾਂ ਵੀਰਾ ਜੀ, ਇਹ ਵੀ ਚੈੱਕ ਕਰੋ ਮਾਸ਼ਾਅੱਲਾ। ਇਹ ਅਗਲੇ ਮੌਸਮ ਵਾਸਤੇ ਮੈਂ ਕਹਿੰਦਾ ਵਾਂ ਕਿ ਕਮਾਲ ਦੀਆਂ ਚੀਜ਼ਾਂ ਨੇ ਵੀਰ ਜੀ, ਇਹ ਨਜ਼ਰ ਮਾਰ ਲਵੋ। ਜਿਸ ਕਿਸੇ ਮੇਰੇ ਭਾਈ ਨੂੰ ਸਮਝ ਆਉਂਦੇ ਹੋਣ, ਇਹ ਦੇਖੋ ਮਾਸ਼ਾਅੱਲਾ, ਉਹ ਮੇਰੇ ਨਾਲ ਰਾਬਤਾ ਕਰ ਲਵੇਗਾ। ਇਹ ਦੇਖੋ ਮਾਸ਼ਾਅੱਲਾ, ਤੁਸੀਂ ਆਖਿਆ ਬਰਾਰ ਭਾਈ, ਇਹ ਬੇਗੋਰੇ ਕਬੂਤਰ ਨੇ, ਮੈਂ ਗੌਰ ਨਹੀਂ ਕਰਦਾ, ਇਹ ਟਾਈਮ ਨਹੀਂ ਦੇਣ ਆਉਂਦਾ। ਜੇ ਇਹਨਾਂ ਦੇ ਮੈਂ ਗੌਰ ਕੀਤੀ ਹੁੰਦੀ ਤਾਂ ਇਹਨਾਂ ਦੇ ਬੇਇੰਤਹਾ ਸਿਰਫ ਇਸ ਮੌਸਮ 'ਚ ਡਾਣੇ ਕੋਈ ਨਹੀਂ ਮੈਂ, ਕਿਉਂਕਿ ਇਸ ਮੌਸਮ 'ਚ ਨਹਿਰ ਤੂਫਾਨ ਪੈਂਦੇ ਨੇ, ਬੜਾ ਬੜਾ ਅੱਛਾ ਕਬੂਤਰ ਜ਼ਾਇਆ ਹੋ ਜਾਂਦਾ। ਇਹ ਦੇਖੋ ਮਾਸ਼ਾਅੱਲਾ, ਪੱਲਾ ਦੇਖੋ ਮਾਸ਼ਾਅੱਲਾ, ਬੜਾ ਕਮਾਲ ਦਾ ਕਬੂਤਰ ਹੈ ਯਾਰ, ਖਲੋਤੇ ਸੀ 44-59 ਹੈ ਨਾ, ਕਿਉਂਕਿ ਜਗ੍ਹਾ ਵੀ ਥੋੜ੍ਹੀ ਹੁਣ ਇਹਨਾਂ ਇਹਨਾਂ ਦਾ ਨੀਲੇ ਪਿੰਜਰੇ ਵਿੱਚ ਛੱਡ ਦਿਓ। ਇਹ ਯਾਦ ਰੱਖਿਓ ਕਿ 44 ਔਰ 59 ਨੰਬਰ ਕੜੀਆਂ ਪਈਆਂ ਦੋਵਾਂ ਨੂੰ। ਇਹ ਵੇਖੋ ਮਾਸ਼ਾਅੱਲਾ, ਇਹ ਪੁੱਠੀ ਦੇਖੋ ਮਾਸ਼ਾਅੱਲਾ।
ਫਿਰ ਇਸ ਬੱਜੀ ਸੀ ਵਿੱਚ ਆਪਾਂ ਖੋਲੀਏ ਕਿਉਂ ਇਹ ਨਜ਼ਰ ਮਾਰੋ। ਠੀਕ ਹੈ ਵੀਰ ਜੀ, ਜਿਸ ਭਾਈ ਨੂੰ ਸਮਝ ਆਉਣ ਮੇਰੇ ਨਾਲ ਰਾਬਤਾ ਕਰ ਲੈਣਾ। ਇਜਾਜ਼ਤ ਦਿਓ, ਅੱਲਾ ਹਾਫਿਜ਼।